तकरीबन तकरीबन जिहड़ा है ना 11 मिलियन होया वा। 11 मिलियन पंजाबी दसो ना साडे 11 मिलियन नहीं अड्डे पांच तिकर ते नहीं सीगे कह लो तकरीबन 1,20,00,000 रुपये इन्ना क नुकसान हो गया। इन्ना क नुकसान हो गया बट बहुत कुछ सीखा। शादी लव मैरिज हुई है या लव मैरिज हुई? लव मैरिज हुई है। और फिर इसका मतलब तुसी तो फिर जिवें पंजाबी जी कहंदे आ फिर जिम्मे कां गलेले को चलता होना बुढ़ी को चलते हो गए देखो ना जब लव मैरिज जो हुई हो जो बीवी ने कहना करना बंदे बस जी। अस्सलाम वालेकुम। वालेकुम अस्सलाम जी, क्या हाल है सर? ठीक ठाक हैं आप? अल्हम्दुलिल्लाह खैरियत से। आप सुनाए खैरियत से? जी अल्हम्दुलिल्लाह जी। आपका नाम क्या है सर? मेरा नाम जी अबू बकर पाशा। अबू बकर पाशा। अच्छा पहले तो गल ए सी अबू बकर पाशा साहब आप पंजाबी च गल करिए या उर्दू च करिए? तुहानू अगर पंजाबी आती तो बेहतर तो है या पंजाबी च कर लीए? अगर नहीं तो उर्दू च कहते उर्दू च कर लेंगे। नहीं जी तुहाडा जिस तरह दिल करता है तुसी उर्दू च करना चाहते हो उर्दू च करो, पंजाबी ते करना चाहते। मेरे ख्याल पंजाबी च बेहतर रहेगा क्योंकि साडे पंजाबी लोग पंजाब दे लिखणगे बड़े खुश होणगे अपनी जुबान दे विच। इसे तरह ही ते। अच्छा पाशा साहब किन्नी तालीम है तुहाडी? मेरी मैं ACCA कीता है स्कैन यूनिवर्सिटी तो लाहौर तो। लाहौर तो केड़े साल च कीता तुसी? मैं 2013 दे विच कीता। 2013 च ते उस तो बाद की कर रहे हो तुसी? उस तो बाद बिजनेस ही करदे पे अपना। अच्छा की बिजनेस करदे? बिजनेस एक्सपोर्ट दा करीदा, बेडशीट जेड़ी हुंदी है ना। जी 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 एक्सपोर्ट करीदी है कंट्रीज दे विच, इटली ते दुबई दे विच। इहदा की तरीका कार है, किदां करदे हो प्रोसीजर? कपड़ा लैके तुसी बेडशीट तैयार करांदे हो? फिर सर ये असी जेड़ा हुंदा ना कपड़ा ए मिलां दा कपड़ा लेईदा वे। अच्छा उस तो बाद साडे स्टिचिंग यूनिट हुंदे ने। अच्छा उहनां दे विच लै के आईदा वे इहनूं कपड़े नूं। अच्छा इत्थों फर्दर इहनूं नेक्स्ट जेड़ा है ना असी इहदी कटिंग करीदी है। कटिंग तो बाद इहदी जिहड़ी स्टिचिंग हुंदी है, स्टिचिंग तो बाद इहदी पैकिंग हुंदी है, पैकिंग तो बाद है अगे कंटेनरां दे विच जाके ते अगे। यानी तुसी लोकल नहीं बेचदे, बाहर जांदा? बाहर एक्सपोर्ट करीदा लोकल। बेडशीट जिन्नी भी तुहाडी सारी तैयार हो के बाहर जांदी? बाहर जांदी है सारी। अच्छा ए बेडशीट सारेयां दा साइज एक ही हुंदा या मुख्तलिफ किस्म दा साइज हुंदा? कंट्रीज दे हिसाब नाल डिफरेंट साइज हुंदा जी। अच्छा यानी तुहानू पहलां ओह आर्डर दिंदे ने वी इस बेडशीट दा इन्ना साइज रखो ते इन्ने दी सानू डिमांड आ? बिल्कुल इसे तरह। अच्छा यानी तुसी आर्डर ते तैयार करांदे हो? असी आर्डर दे विच तैयार करीदे। अच्छा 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 ठीक है। ਤੇ ਇਹ ਆਰਡਰ ਜਿਹੜਾ ਤੁਹਾਨੂੰ ਤੁਸੀਂ ਆਰਡਰ ਕਿੰਨੇ ਦੇਰ ਚ ਉਹਨਾਂ ਨੂੰ ਕੰਪਲੀਟ ਕਰਕੇ ਦੇਣਾ? ਸਾਡਾ 16 ਡੇਜ਼ ਦਾ ਟਾਈਮ ਹੁੰਦਾ, 60 ਦਿਨਾਂ ਦਾ। 60 ਦਿਨਾਂ ਦਾ ਉਹਦੇ ਵਿੱਚ ਵਿੱਚ ਅਸੀਂ 2 ਮੰਥ ਦੇ ਵਿੱਚ ਵਿੱਚ ਇਹਨੂੰ ਪੂਰਾ ਕਰਨਾ ਹੁੰਦਾ ਹੈ। ਤੇ ਪੈਸੇ ਤੁਹਾਨੂੰ ਨਗਦ ਦੇ ਦਿੰਦੇ ਨੇ ਜਾਂ ਪੇਮੈਂਟ ਐਡਵਾਂਸ ਹੁੰਦੀ ਹੈ ਉਹਨਾਂ ਦੀ ਤੇ ਕੁਛ ਜਿਹੜੀ ਹੈ ਨਾ ਕਰ ਕਰਾ ਕੇ ਜਿਹੜੀ ਹੈ ਨਾ ਅੱਛੀ ਅਮਾਉਂਟ ਐਡਵਾਂਸ ਦੀ ਸੂਰਤ ਦੇ ਵਿੱਚ ਬਣ ਜਾਂਦੀ ਹੈ? ਅੱਛਾ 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 ਅੱਛਾ। ਤੇ ਇੱਕ ਕੰਟੇਨਰ ਮਸਲਨ ਤੁਸੀਂ ਕਿਹੜੇ ਮੁਲਕ ਭੇਜਦੇ ਹੋ ਜ਼ਿਆਦਾ? ਦੁਬਈ ਤੇ ਇਟਲੀ। ਇਟਲੀ ਅਗਰ ਭੇਜਦੇ ਕੰਟੇਨਰ ਉੱਤੇ ਕਿੰਨੇ ਲਾਗਤ ਖਰਚਾ ਕਿੰਨਾ ਕੁ ਤੇ ਆ ਜਾਂਦਾ ਭੇਜਣ ਭੇਜਣ ਦਾ ਕੰਟੇਨਰ ਤੇ? ਉਹ ਤਾਂ ਸਰ ਹੈਂਡਸਮ ਆ ਜਾਂਦਾ ਵਾ, ਹੈਂਡਸਮ ਆ ਜਾਂਦਾ ਵਾ, ਹੈਂਡਸਮ ਆ ਜਾਂਦਾ 10 million ਤੋਂ ਅਬਵ ਬੰਦਾ ਵਾ। ਅੱਛਾ ਅੱਛਾ ਹਾਂਜੀ। ਤੇ ਉਹ ਜਿਹੜਾ ਤੁਸੀਂ ਕੰਟੇਨਰ ਭੇਜਣਾ ਉਹ ਕਿਰਾਇਆ ਉਹਨਾਂ ਨੇ ਦੇਣਾ ਜਾਂ ਤੁਸੀਂ ਪੇ ਕਰਨਾ? ਸਾਰਾ ਸਾਡੇ ਨਾਲ ਪਹਿਲੇ ਐਗਰੀਮੈਂਟ ਹੋਇਆ ਹੁੰਦਾ ਉਹਨਾਂ ਦਾ, ਹਰ ਚੀਜ਼ ਦਾ ਫਰੇਡ ਵਰੋਡ ਹਰ ਚੀਜ਼ ਵਿੱਚ ਪਈ ਹੁੰਦੀ ਹੈ। ਅੱਛਾ ਅੱਛਾ ਅੱਛਾ। ਤੇ ਕਾਰੋਬਾਰ ਦੇ ਵਿੱਚ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਕਿੱਦਾਂ ਤੁਸੀਂ ਤਰੱਕੀ ਦੇ ਮਰਹਿਲ ਤੈਅ ਕੀਤੇ ਨੇ, ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਕਾਰੋਬਾਰ ਕਰਦਿਆਂ ਹੋਇਆਂ? ਸਰ ਮੈਨੂੰ ਇਸ ਕਾਰੋਬਾਰ ਨੂੰ ਤੇ ਕਰਦੇ ਤੇ ਆਲਮੋਸਟ 2 ਸਾਲ ਹੋ ਗਏ ਨੇ। ਮਾਸ਼ਾ ਤੇ ਮੇਰਾ ਇਸ ਤੋਂ ਪਹਿਲੇ ਇੱਕ ਹੋਰ ਬਿਜ਼ਨਸ ਸੀ, ਉਸ ਤੋਂ ਮੈਂ ਜਿਹੜਾ ਹੈ ਨਾ ਕਾਫੀ ਵੱਡੇ ਲੈਵਲ ਦੇ ਉੱਤੇ ਜਿਹੜਾ ਹੈ ਨਾ ਲਾਸ ਕੀਤਾ, ਕਾਫੀ ਵੱਡੇ ਲੈਵਲ ਦੇ ਉੱਤੇ ਬੜੇ ਨੁਕਸਾਨਾਂ ਕੀਤੇ ਨੇ। ਬੜੇ ਨੁਕਸਾਨਾਂ ਕੀਤੇ ਨੇ, ਕੁਝ ਇਨਸਾਨ ਦੀ ਆਪਣੀਆਂ ਗਲਤੀਆਂ ਵੀ ਹੁੰਦੀਆਂ ਨੇ, ਬਟ ਇਨਸਾਨ ਬਿਜ਼ਨਸ ਵਾਹ ਚੀਜ਼ ਹੈ ਜਿੱਥੋਂ ਇਨਸਾਨ ਸਿੱਖਦਾ ਸਿੱਖਦਾ, ਜੋਬ ਤੋਂ ਬੰਦਾ ਸਿੱਖ ਨਹੀਂ ਸਕਦਾ, ਬਿਜ਼ਨਸ ਤੋਂ ਇਨਸਾਨ ਸਿੱਖਦਾ ਵਾ। ਕਿਉਂਕਿ ਬਿਜ਼ਨਸ ਦੇ ਵਿੱਚ ਅਪਸ ਐਂਡ ਡਾਊਨਸ ਆਉਂਦੇ ਨੇ, ਬੰਦੇ ਨੂੰ ਮਾਮਲਾਤ ਦਾ ਪਤਾ ਚੱਲਦਾ, ਹਾਲਾਤ ਦਾ ਪਤਾ ਚੱਲਦਾ, ਉਸ ਤੋਂ ਵਾਕਫ ਹੁੰਦਾ ਹੈ, ਤੇ ਫਿਰ ਨੈਕਸਟ ਜਿਹੜਾ ਹੈ ਨਾ ਅੱਛੇ ਲੈਵਲ ਤੱਕ ਜਾਣ ਲਈ ਤੁਹਾਨੂੰ ਇੱਕ ਵਾਰੀ ਲਾਸ ਲਾਜ਼ਮੀ ਕਰਨਾ ਪੈਂਦਾ ਹੈ। ਕੋਈ ਇਸ ਤਰ੍ਹਾਂ ਦਾ ਬਿਜ਼ਨਸਮੈਨ ਨਹੀਂ ਹੋਏਗਾ ਜਿਹਨੇ ਕਦੇ ਲਾਸ ਨਹੀਂ ਕੀਤਾ ਹੋਏਗਾ। ਲਾਸ ਫਸਟ ਪ੍ਰਾਇੋਰਟੀ ਹੁੰਦੀ ਹੈ ਬਿਜ਼ਨਸ ਵਿੱਚ ਸਕਸੈਸ ਲਈ, ਫਸਟ ਪ੍ਰਾਇੋਰਟੀ ਹੁੰਦੀ ਹੈ ਲਾਸ। ਤੁਸੀਂ ਲਾਸ ਦੇਖੋ ਬੰਦਾ ਜਿਸ ਵੇਲੇ ਬਿਜ਼ਨਸ ਕਰਦਾ ਉਹਦੇ ਚ ਘਾਟਾ ਵੀ ਪੈਣਾ ਪ੍ਰੋਫਿਟ ਵੀ ਆਣਾ, ਇਹ ਬਿਜ਼ਨਸ ਦਾ ਹਿੱਸਾ। ਜਿਹੜਾ ਬੰਦਾ ਕਵੇ ਮੈਨੂੰ ਪ੍ਰੋਫਿਟ ਹੀ ਆਵੇ ਉਹ ਬੰਦਾ ਬਿਜ਼ਨਸ ਨਹੀਂ ਕਰ ਸਕਦਾ। ਉਹ ਸਰ ਬਿਜ਼ਨਸ ਨਹੀਂ ਕਰਦਾ, ਕਰ ਸਕਦਾ ਬਿਜ਼ਨਸ ਦੇ ਵਿੱਚ ਹੁੰਦਾ ਰਿਸਕ, ਰਿਸਕ ਰਿਸਕ ਤੋਂ ਬਗੈਰ ਤੁਸੀਂ ਬਿਜ਼ਨਸ ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਠੀਕ ਹੈ ਜੀ।
उस तो अलावा ये बिजनेस वैसे बेहतर है या जॉब बेहतर है? बिजनेस बेहतर है, जॉब जी है ना, जॉब जी इंसान का मेंटली लेवल जो है ना वो ग्रो नहीं करता, उपर नहीं जाता, उत ही रहा, चाहे उस बंदे की 2 मिलियन 3 मिलियन पे करते हो, हैंडसम पे होंगी है जी जी, जितनी भी पे है बहुत अच्छी पे है जी जी जी, फिर भी इंसान ग्रो नहीं करता, उसका सोच उसकी थिंकिंग जड़ी है ना वो लेवल थले ही रहता है, एक जो रेड़ी भी लाता होगा ना उसकी सोच उपर होगी। बिल्कुल इसे तरह की गल ठीक है, बिजनेस इंसान को करना चाहिए, बिजनेस के बड़े बड़े प्रॉब्लम आते हैं, ਉਹਨੂੰ ਫੇਸ ਵੀ ਕਰਨਾ ਚਾਹੀਦਾ ਵਾ ਹਰ ਲਿਹਾਜ਼ ਦੇ ਨਾਲ, ਜਿਹੜਾ ਫੇਸ ਨਹੀਂ ਕਰਦਾ ਇਸ ਤੋਂ ਭੱਜਦਾ ਹੈ ਨਾ ਉਹ ਬਿਜ਼ਨਸ 'ਚ ਕਾਮਯਾਬ ਨਹੀਂ ਹੋ ਸਕਦਾ, ਉਹਨੂੰ ਸੁਬਾਹ ਨਿਕਲੇ ਉਹਨੂੰ ਪਤਾ ਹੈ ਕਿ ਮੈਨੂੰ ਇਹ ਲਾਸ ਹੋਣਾ, ਉਹਦੇ ਲਈ ਮੈਂਟਲੀ ਪ੍ਰਿਪੇਅਰ ਰਹਿਣਾ ਚਾਹੀਦਾ। ਬਿਲਕੁਲ ਗੱਲ ਤੁਹਾਡੀ ਠੀਕ ਹੈ ਹਾਂਜੀ। ਇਸ ਤੋਂ ਪਹਿਲਾਂ ਕਿਹੜਾ ਕਾਰੋਬਾਰ ਕਰਦੇ ਸੀ ਜੀ? ਲਾਸ ਹੋਇਆ ਕਿੰਨਾ ਕੁ ਲਾਸ ਹੋਇਆ ਤੁਹਾਨੂੰ? ਉਹ ਤਕਰੀਬਨ ਜਿਹੜਾ ਹੈ ਨਾ 11 ਮਿਲੀਅਨ ਹੋਇਆ ਵਾ। 11 ਮਿਲੀਅਨ ਪੰਜਾਬੀ ਦੱਸੋ ਨਾ ਸਾਡੇ, 11 ਮਿਲੀਅਨ ਕਰੋੜ ਨਹੀਂ, ਅੱਡੇ 5 ਤਿਕਰ ਤੇ ਨਹੀਂ ਸੀਗੇ, ਕਹਿ ਲਓ ਤਕਰੀਬਨ 1 ਕਰੋੜ 20 ਲੱਖ ਰੁਪਏ। ਇੰਨਾ ਕੁ ਨੁਕਸਾਨ ਹੋ ਗਿਆ? ਇੰਨਾ ਕੁ ਨੁਕਸਾਨ ਹੋ ਗਿਆ, ਬਟ ਬਹੁਤ ਕੁਝ ਸਿੱਖਿਆ। ਬਹੁਤ ਨੁਕਸਾਨ ਕਰ ਰਹੇ ਦੇ ਨਾਲ ਹੀ ਸਿੱਖਿਆ, ਕਰਨ ਦੇ ਨਾਲ ਸਿੱਖਿਆ, ਅਦਰਵਾਇਜ਼ ਨਹੀਂ। ਬਹੁਤ ਸੀ ਚੀਜ਼ਾਂ ਨੇ ਇੰਨਾ ਨੁਕਸਾਨ ਕਰਨ ਤੋਂ ਬਾਅਦ ਜਿਹੜਾ ਹੈ ਨਾ ਅੱਛਾ ਸਾਹਮਣੇ ਆਈਆਂ ਨੇ, ਤੇ ਮੈਂ ਕਹਿੰਦਾ ਬਹੁਤ ਅੱਛਾ ਹੋਇਆ, ਬਹੁਤ ਅੱਛਾ ਹੋਇਆ। ਅੱਛਾ, ਤੇ ਤੁਸੀਂ ਬੇਸਿਕਲੀ ਰਹਿਣ ਵਾਲੇ ਕਿੱਥੇ ਨੇ? ਬੇਸਿਕਲੀ ਮੈਂ ਵਾਰਿਸਪੁਰੇ ਫੈਸਲਾਬਾਦ ਦਾ ਰਹਿਣ ਵਾਲਾ ਹਾਂ। ਅੱਛਾ ਅੱਛਾ ਅੱਛਾ, ਫੈਸਲਾਬਾਦ ਦੇ ਵਿੱਚ ਇੱਕ ਇਲਾਕਾ ਵੀ ਵਾਰਿਸਪੁਰਾ, ਬੇਸਿਕਲੀ ਕ੍ਰਿਸਚੀਅਨਸ ਦੀ ਵਜ੍ਹਾ ਤੋਂ ਬਹੁਤਾ ਫੇਮਸ ਹੈ। ਹਾਂਜੀ ਹਾਂਜੀ ਹਾਂਜੀ, ਬਟ ਸਾਡੀਆਂ 2 ਗਲੀਆਂ ਨੇ ਜਿਹੜੀ ਮੁਸਲਿਮ ਦੀਆਂ ਨੇ, ਇੱਥੇ ਅਸੀਂ ਜੱਦੀ ਕੁਸ਼ਤੀ ਇੱਥੇ ਦੇ ਹੀ ਹੈ, ਪੈਦਾ ਇੱਥੇ ਹੋਏ ਆ, ਪਲੇ ਬੜੇ ਇੱਥੇ ਆ। ਅੱਛਾ, ਇਹ ਵਿਰਾਸਤ ਦੇ ਵਿੱਚ ਤੁਹਾਨੂੰ ਕਾਰੋਬਾਰ ਮਿਲਿਆ ਹੈ? खानदानी लोग ने, डेरेदार लोग ने, अच्छे लोग ने। इस दफा इन्हों की की पोजीशन आप ਸ਼ੇਰ ਅਲੀ ਸਾਹਿਬ ਦੀ ਜਿੱਤੀ ਜਾਣਗੇ? ਇਸ ਟਾਈਮ ਜਿਹੜੀ ਕਰੰਟ ਆਪਣੀ ਮੁਲਕ ਦੀ ਪੋਜੀਸ਼ਨ ਹੈ ਸਰ ਜੀ ਜੀ, ਉਹ ਤੇ ਸਾਡੇ ਲਈ ਨੂਨ ਲੀਗ ਲਈ ਗਰਾਊਂਡ ਦਿੱਤਾ ਗਿਆ ਹੈ ਨਾ, ਜਿਹੜਾ ਜਨੂਨ ਇੱਕ ਗੱਲ ਹੈ ਨਾ, ਗਰਾਊਂਡ ਬਣਾ ਕੇ ਦਿੱਤਾ ਗਿਆ। ਬਾਕੀ ਇਹ ਚੀਜ਼ ਜਿਹੜੀ ਹੈ, ਅਸੀਂ ਕਿਸੇ ਵੋਟ ਤੇ ਨਹੀਂ ਪਾਇਆ ਕਿਸੇ ਪਾਰਟੀ ਨੂੰ, ਬਟ ਨੂਨ ਲੀਗ ਇਸ ਤਰ੍ਹਾਂ ਦੀ ਪਾਰਟੀ ਹੈ, ਦੇਖੋ ਹਰ ਬੰਦੇ ਦਾ ਆਪਣਾ ਆਪਣਾ ਚੁਆਇਸ ਹੈ, ਸਿਲੈਕਟ ਕਰਨਾ ਜਾਂ ਕਿਸੇ ਨੂੰ ਪਸੰਦ ਕਰਨਾ, ਲਾਈਕ ਕਰਨਾ। ਅਸੀਂ ਐਜ਼ ਆ ਬਿਜ਼ਨਸਮੈਨ ਅਸੀਂ ਕਹਿੰਦੇ ਹਾਂ ਕਿ ਜਦੋਂ ਜਦੋਂ ਨਵਾਜ਼ ਸ਼ਰੀਫ ਦੀ ਗਵਰਨਮੈਂਟ ਆਉਂਦੀ ਹੈ ਨਾ ਜੀ ਜੀ, ਕਾਫੀ ਹੱਦ ਤੱਕ ਬਿਜ਼ਨਸਮੈਨ ਨੂੰ ਬਹੁਤ ਅਪਰਚੁਨਿਟੀਜ਼ ਮਿਲਦੀਆਂ ਨੇ, ਬਿਜ਼ਨਸ ਖੋਲਦਾ, ਕਿਉਂਕਿ ਬੇਸਿਕਲੀ ਆਪ ਕਾਰੋਬਾਰੀ ਲੋਕ ਨੇ ਜੀ ਜੀ ਜੀ, ਤੇ ਇਸ ਵਜ੍ਹਾ ਕਰਕੇ ਜਿਹੜਾ ਹੈ ਨਾ, ਅਸੀਂ ਵੋਟ ਤਾਂ ਫਿਰ ਵੀ ਨਹੀਂ ਇਹਨਾਂ ਨੂੰ ਪਾਈਦਾ, ਨਾ ਪਾਣਾ ਹੈ, ਅਸੀਂ ਸਾਥ ਹੀ ਪਾਣਾ ਵੀ ਨਹੀਂ ਹੈ, ਪਰ ਅਲਹਮਦੁਲਿਲਾ ਅਲਹਮਦੁਲਿਲਾ ਜਦੋਂ ਵੀ ਆਉਂਦੇ ਨੇ ਨਾ, ਕਾਰੋਬਾਰ ਅੱਛਾ ਹੁੰਦਾ ਵਾ। ਬਾਕੀ ਹਰ ਬੰਦੇ ਦਾ ਆਪਣਾ ਆਪਣਾ ਥਾਟ ਹੁੰਦੀ ਹੈ ਜੀ ਜੀ। ਸ਼ਾਦੀ ਹੋ ਗਈ ਤੁਹਾਡੀ? ਹਾਂਜੀ ਅਲਹਮਦੁਲਿਲਾ ਮੇਰੀ ਸ਼ਾਦੀ ਹੋ ਗਈ। ਕਿੰਨੇ ਬੱਚੇ ਨੇ? ਨਹੀਂ ਹਲੇ, ਅੱਲਾਹ ਪਾਕ ਖੈਰ ਖੈਰੀਅਤ ਕਰੇ ਇਨਸ਼ਾਅੱਲਾ। ਅੱਲਾਹ ਦੇ ਇਨਸ਼ਾਅੱਲਾ ਤਾਲਾ। ਸ਼ਾਦੀ ਲਵ ਮੈਰਿਜ ਹੋਈ ਹੈ ਜਾਂ ਲਵ ਮੈਰਿਜ ਹੋਈ? ਲਵ ਮੈਰਿਜ ਹੋਈ ਹੈ। ਉਹ ਫਿਰ ਇਹਦਾ ਮਤਲਬ ਤੁਸੀਂ ਤਾਂ ਫਿਰ ਜਿਵੇਂ ਪੰਜਾਬੀ ਜੀ ਕਹਿੰਦੇ ਆ, ਫਿਰ ਜਿਵੇਂ ਕਾਂ ਗਲੇਲੇ ਕੋਲ ਚੱਲਦਾ ਹੋਣਾ, ਬੁੱਢੀ ਕੋਲ ਤੁਸੀਂ ਵੀ ਚੱਲਦੇ ਹੋਵੋਗੇ। ਅਰੇ ਤੂੰ ਦੇਖੋ ਨਾ, ਇਸੇ ਤਰ੍ਹਾਂ ਜਦੋਂ ਮੈਰਿਡ ਹੋ ਜਾਂਦਾ ਨਾ ਸ਼ਾਦੀ ਸ਼ੁਦਾ, ਫਿਰ ਉਹਦੀ ਘਰ ਵਾਲੀ ਜਿਹੜੀ ਹੈ ਨਾ, ਉਹ ਮਸ਼ਵਰਾ ਦੇ ਨਾਲ ਸਾਰੇ ਮਾਮਲਾ ਚਲਾਉਂਦੀ ਹੈ, ਤੇ ਬੰਦਾ ਆਪ ਮਸ਼ਵਰੇ ਦਿੰਦਾ। ਬਿਲਕੁਲ ਵਿੱਚ ਨਾ ਅੱਜ ਦਾ ਦੌਰ ਆ, ਸਾਰੇ ਜਦੋਂ ਬੀਵੀ ਔਰ ਵਾਲਦ, ਬੀਵੀ ਔਰ ਖਾਵਾ ਦੋਨੋਂ ਪੜ੍ਹੇ ਲਿਖੇ ਹੋਣ ਨਾ, ਫਿਰ ਮਸ਼ਵਰੇ ਨਾਲ ਚੱਲਦੇ ਨੇ, ਮਸ਼ਵਰੇ ਨਾਲ ਚੱਲਦੇ ਨੇ। ਜ਼ਿੰਦਗੀ ਚ ਕਾਮਯਾਬੀ ਦਾ ਰਾਜ਼ ਹੀ ਇਹ ਆ। ਬਿਲਕੁਲ, ਦੇਖੋ ਤੁਸੀਂ ਬੀਵੀ ਦਾ ਮਸ਼ਵਰੇ ਨਾਲ ਚੱਲਣਾ ਚਾਹੀਦਾ, ਬਿਲਕੁਲ ਉਹਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਗੱਡੀ ਦਾ ਇੱਕ ਉਹ ਵੀ ਪਹੀਆ। ਬਿਲਕੁਲ ਸਰ, ਠੀਕ ਹੈ, ਗੱਡੀ ਫਿਰ ਚੱਲਦੀ ਤਾਂ, ਬਿਲਕੁਲ ਦੋਨਾਂ ਦੇ ਦਰਮਿਆਨ ਇੱਕੋ ਸੋਚ ਹੋਣੀ ਚਾਹੀਦੀ ਆ, ਮਸ਼ਵਰਾ ਬੀਵੀ ਨਾਲ ਕਰਕੇ ਫਿਰ ਚੱਲ। ਦੇਖੋ ਨਾ, ਅੱਲਾਹ ਦੇ ਨਬੀ ਨੇ ਆਪ ਹਰ ਚੀਜ਼ਾਂ ਕਰਕੇ ਦੱਸੀਆਂ ਨੇ, ਆਪਣੀ ਬੇਗਮਾਤ ਦੇ ਨਾਲ ਹਰ ਚੀਜ਼ਾਂ ਕਰਕੇ ਦੱਸੀਆਂ ਨੇ ਜੀ ਜੀ। ਅੱਲਾਹ ਦੇ ਨਬੀ ਦੇ ਲੋ ਤੇ ਜੰਨਾਂ ਦੇ ਵਿੱਚ ਵੀ ਬੀਵੀਆਂ ਨੂੰ ਲੈ ਕੇ ਜਾਂਦੇ ਤਾਂ ਕਿ ਉਹਨਾਂ ਨੂੰ ਇਕਰਾ ਵੀ ਕੀਤਾ ਜਾਵੇ। ਜੀ ਜੀ ਜੀ, ਅੱਜ ਕੱਲ ਬਸ ਸਾਡੇ ਮਾਸਰੇ ਵਿੱਚ ਇਸ ਚੀਜ਼ ਨੂੰ ਅੱਛਾ ਨਹੀਂ ਸਮਝਿਆ ਜਾਂਦਾ, ਬਸ ਦੀਨ ਦੀ ਰੂਹ ਨਾਲ ਦੇਖਿਆ ਜਾਵੇ ਤਾਂ ਐਗਜ਼ੈਕਟਲੀ। ਮੈਂ ਕਹਿੰਦਾ ਬਹੁਤ ਅੱਛੀ ਗੱਲ ਆ, ਨਬੀ ਅਕਰਮ ਸੱਲ ਸੱਲਮ ਨੇ ਦੇਖੋ ਪੇਵੰਦਕਾਰੀ ਆਪ ਕੀਤੀ ਆ, ਸਾਰੇ ਕੰਮ ਕੀਤੇ ਨੇ, ਕਿਹੜਾ ਨਹੀਂ ਕੀਤਾ ਹੈਗਾ। ਇਸ ਵਾਸਤੇ
ਬਲਕਿ ਮੈਂ ਤੁਹਾਨੂੰ ਇੱਕ ਗੱਲ ਮਾਜ਼ਰੇ ਨਾਲ ਤੁਹਾਡੀ ਗੱਲ ਕੱਟਦਾ ਪਿਆ, ਤੁਸੀਂ ਆਪਣੇ ਬੱਚੇ ਕੁੱਛੜ ਚੁੱਕ ਲੈਣਾ, ਮੇਰਾ ਮਹੱਲੇ ਦੇ ਵਿੱਚ ਨਹੀਂ ਨਿਕਲੋਗੇ, ਕੋਈ ਰਨ ਮਰੀਜ਼ ਨੇ ਕਵੇ ਕਿ ਬੱਚੇ ਚੁੱਕ ਕੇ ਲੈ ਕੇ ਜਾਂਦੇ ਨੇ, ਕੋਈ ਗੱਲ ਨਹੀਂ ਹੈਗੀ, ਅੱਲਾ ਦੇ ਬੰਦੇ ਆਪਣੇ ਵਾਸਿਆਂ ਨੂੰ ਜਿਹੜਾ ਹੈ ਨਾ ਆਪਣੇ ਉੱਪਰ ਬਿਠਾ ਕੇ ਘੋੜਾ ਬੰਨ ਕੇ, ਪਰ ਸਾਡਾ ਮਾਸ਼ਰੇ ਦਾ ਹਾਲ ਹੈ ਕਿ ਅਸੀਂ ਬੱਚਾ ਚੁੱਕ ਕੇ ਬਾਹਰ ਗਲੀ ਚ ਨਹੀਂ ਆ ਸਕਦੇ ਕਿ ਕਿਤੇ ਮਹੱਲੇ ਦਾ ਰਹਿ ਨਾ ਕਹਿਣ, ਭਾਵੇਂ ਉਹ ਕੀ ਕਹਿੰਦੇ ਨੇ ਆਪਣਾ ਰਨ ਮਰੀਜ਼ ਹੋ ਗਿਆ ਜੀ ਬੱਚੇ ਚੁੱਕ ਕੇ, ਗਲਤ ਸੋਚ ਆ, ਗਲਤ ਸੋਚ ਆ, ਇਹ ਨਹੀਂ ਹੋਣੀ ਚਾਹੀਦੀ। ਅੱਛਾ ਦੂਸਰਾ ਵਗੈਰਾ ਫਾਸਟ ਫੂਡ ਵਗੈਰਾ ਕੀ ਕੋਈ ਗੇਮ ਸ਼ੇਮ ਇਹਦੇ ਦੇ ਬਾਰੇ? ਮੈਂ ਐਕਸਰਸਾਈਜ਼ ਕਰਦਾ ਹੁੰਦਾ ਸੀ, ਪੁਰਾਣੀ ਗੱਲ ਹੋ ਗਈ, ਮੇਰਾ ਵੇਟ ਮਾਸ਼ਾਅੱਲਾ ਕਾਫੀ ਸੀ, 89 ਕੇਜੀ ਵੇਟ ਸੀ ਮੇਰਾ ਮਾਸ਼ਾਅੱਲਾ, ਤੇ ਫਿਰ ਮੈਂ ਵੇਟ ਕਾਫੀ ਹੱਦ ਤੱਕ ਜਿਹੜਾ ਹੈ ਨਾ ਉਹਨੂੰ ਕੰਮ ਕੀਤਾ, ਤੇ ਹੁਣ ਮੇਰੇ 64 ਹੈ ਮੇਰਾ ਵੇਟ, ਤੇ ਮੈਂ ਐਕਸਰਸਾਈਜ਼ ਮੇਰੀ ਜਿਮ ਸੀ ਜਾਂ ਮੈਂ ਬੈਡਮਿੰਟਨ ਖੇਡਦਾ ਰਿਹਾ ਕਾਫੀ। ਚਲੋ ਉਸ ਤੋਂ ਇਲਾਵਾ ਆਪਣੀ ਕੋਈ ਨਹੀਂ ਹੈ, ਬਾਕੀ ਆਪਣਾ ਖਾਣ ਪੀਣ ਚ ਕੋਈ ਅਤਿਆਦ ਵੀ ਕਰਦੇ ਜੋ ਆਵੇ ਦਬਾ ਕੇ ਰੱਖ, ਜੋ ਆਵੇ ਖਾਈਦਾ ਦਬਾ ਕੇ ਖਾਈਦਾ, ਅੱਲਾ ਦੇ ਨੇਮਤਾਂ ਨੇ ਸਾਰੀਆਂ ਖਾਈਦੀਆਂ ਨੇ, ਕੋਈ ਐਸੀ ਸਬਜ਼ੀ ਦਾਲ ਕੋਈ ਚੀਜ਼ ਨਹੀਂ ਜਿਹੜੀ ਅਸੀਂ ਨਹੀਂ ਗਿਆ, ਗੋਸ਼ਤ ਜਿਹੜਾ ਨਹੀਂ ਖਾਈਦਾ, ਹਰ ਚੀਜ਼ ਅਲਹਮਦੁਲਿਲਾ ਅੱਲਾ ਦੇ ਹੁਕਮ ਨਾਲ ਸਾਰਾ ਕੁਝ ਖਾਈਦਾ ਜੋ ਅੱਲਾ ਪਾਕ ਤੋਫੀਕ ਦੇ। ਚਲੋ ਕੋ ਆਖਰੀ ਵਾਰੀ ਕੋਈ ਫੈਸਲਾ ਬਾਅਦ ਤੁਸੀਂ ਵੀ ਜੁਗਤ ਹੀ ਮਾਰ ਦਿਓ, ਕੋਈ ਲੋਕਾਂ ਨੂੰ ਖੁਸ਼ ਕਰ ਦਿਓ, ਕੋਈ ਜੁਗਤ ਹੀ ਮਾਰ ਦਿਓ, ਕੋਈ ਸਾਨੂੰ ਸਰ ਅਸੀਂ ਤਾਂ ਜੁਗਤ ਤੇ ਮਾਰਦੇ ਵੀ ਨਹੀਂ ਆ, ਤੁਸੀਂ ਮਾਰ ਸਕਦੇ ਹੋ, ਤੁਸੀਂ ਦੱਸੋ ਤੁਸੀਂ ਮਾਰ ਦਿਓ ਜੁਗਤ, ਫਿਰ ਕੀ ਮਾਰੀ ਜੁਗਤ ਯਾਰ, ਸਭ ਤੇ ਰਹਿਮ ਤਾਂ ਫਰਮਾਏ। ਬੜੀ ਖੁਸ਼ੀ ਤੁਹਾਨੂੰ ਮਿਲ ਕੇ, ਇਹਨਾਂ ਨੂੰ ਮੈਂ ਜੀ ਤਾਰਕਾਬਾਦ ਤੋਂ ਲੈ ਕੇ ਆਇਆ, ਤੇ ਵਾਰਸਪੁਰੇ ਇਹਨਾਂ ਦਾ ਸਟਿਚਿੰਗ ਯੂਨਿਟ ਆ ਇੱਥੇ ਲੈ ਕੇ ਆਇਆ, ਤੇ ਇਹਨਾਂ ਦੇ ਦਫ਼ਤਰ ਬੈਠੇ ਸੀ, ਤੇ ਮੈਂ ਚਲੋ ਇਹਨਾਂ ਨਾਲ ਗੱਪ ਸ਼ੱਪ ਲਾ ਲਈਏ, ਤੇ ਨਾਲ ਤੁਹਾਨੂੰ ਵੀ ਸੁਣਾਈਏ ਇਹਨਾਂ ਦੇ ਜੋ ਵੀ ਤਜਰਬਾਤ ਨੇ। ਅੱਛਾ ਸਰ ਦੇਖੋ, ਲੱਕੀਲੀ ਇਸ ਤਰ੍ਹਾਂ ਦਾ ਹੁੰਦਾ ਰਿਹਾ, ਜੇ ਵਿਊਅਰ ਤੁਸੀਂ ਸੁਣਦੇ ਪਏ ਜੇ ਕਿ ਬਾਈ ਚਾਂਸ ਮੈਂ ਇਨ ਡਰਾਈਵ ਦੀ ਰਾਈਡ ਕੀਤੀ ਹੈ, ਤੇ ਲੱਕੀਲੀ ਅੰਕਲ ਹੀ ਆਏ ਨੇ ਅੱਗੋਂ, ਜਦੋਂ ਮੈਂ ਕੀਤੀ ਹੈ ਨਾ ਇਸ ਟਾਈਮ ਦੇ ਉੱਤੇ 10:30-11 ਵਜੇ, ਤੇ ਅੰਕਲ ਜੀ ਬਾਈ ਚਾਂਸ ਆਏ ਨੇ, ਕਦੇ ਏਦਾਂ ਨਹੀਂ ਹੋਇਆ ਕਿ ਨਹੀਂ, ਉਹ ਅੱਲਾ ਵੱਲੋਂ ਇਹੀ ਆਉਂਦੇ ਨੇ। ਚਲੋ ਮਿਹਰਬਾਨੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ। ਚਲੋ ਯਾਰ ਮੈਂ ਵੀ ਅੱਲਾ ਖੈਰ ਕਰ ਰਿਹਾ ਨੇ, ਅੰਕਲ ਵੀ ਬੜੀ ਦੁਆ ਕਰਨੀ ਇਹਨਾਂ ਦੇ ਵਿੱਚ ਕੌਨਫੀਡੈਂਸ, ਅਲਹਮਦੁਲਿਲਾ ਸਲੂਟ ਇਹਨਾਂ ਦੇ ਕੌਨਫੀਡੈਂਸ ਨੂੰ, ਕਿ ਦੇਖੋ ਦਾਣਾ ਦਾਣਾ ਕਰਕੇ ਜਿਹੜਾ ਹੈ ਨਾ ਬਹੁਤ ਵੱਡੀ ਫਸਲ ਬਣਦੀ ਹੈ ਜੀ, ਤੁਸੀਂ ਇਹਨਾਂ ਲਈ ਵੀ ਦੁਆ ਕਰੋ, ਸਾਰੇ ਲਈ ਦੁਆ ਕਰੋ, ਪੂਰੀ ਮਤਲਬ ਮੁਸਲਮਾਨ ਲਈ ਦੁਆ ਕਰੋ, ਇਸ ਟਾਈਮ ਸਾਰੇ ਬੜੇ ਮੁਸ਼ਕਿਲ ਹਾਲਾਤ ਦੇ ਵਿੱਚ ਨੇ, ਅੱਲਾਹ ਤਾਲਾ ਸਭ ਦੇ ਨਾਲ ਆਸਾਨੀਆਂ ਕਰੇ, ਖੈਰੀਅਤ ਵਾਲਾ ਆਫੀਅਤ ਵਾਲਾ ਮਾਮਲਾ ਕਰੇ, ਆਮੀਨ। ਬਾਕੀ ਨਮਾਜ਼ 5 ਟਾਈਮ ਪੜ੍ਹਨੀ ਚਾਹੀਦੀ ਹੈ, ਦੇਖੋ ਜੀ ਜਿਹੜਾ ਅਸਲ ਕੰਮ ਆ, ਬਿਲਕੁਲ, ਤੇ ਅੱਲਾ ਸਭ ਨੂੰ ਤੌਫੀਕ ਦੇਵੇ ਨਮਾਜ਼ ਪੜ੍ਹਨੇ ਦੀ ਵੀ। ਅਸਲਾਮੁਅਲੈਕਮ, ਬੜੀ ਮਿਹਰਬਾਨੀ ਸਰ, ਬਹੁਤ ਸ਼ੁਕਰੀਆ, ਥੈਂਕ ਯੂ, ਜਜ਼ਾਕ ਅੱਲਾ ਖੈਰ, ਅਸਲਾਮੁਅਲੈਕਮ।